ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਨਿੱਕੀ ਹੇਲੀ ਦੀ ਰਿਪਬਲਿਕਨ ਪਾਰਟੀ ਦੇ ਖਿਲਾਫ ਪਹਿਲੀ ਜਿੱਤ। ਡੀਸੀ ਦੀਆਂ ਪ੍ਰਾਇਮਰੀ ਚੋਣਾਂ ਦੇ ਵਿੱਚ ਜਿੱਤ ਕੇ ਹੈਲੀ ਨੇ ਰਚਿਆ ਇਤਿਹਾਸ। 62.9% ਵੋਟਾਂ ਹੋਈਆਂ ਹਾਸਲ। ਅਮਰੀਕੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਗਾਜ਼ਾ ਦੇ ਵਿੱਚ ਜੰਗਬੰਦੀ ਦੀ ਕੀਤੀ ਮੰਗ। ਕਿਹਾ ਭੁੱਖ ਨਾਲ ਮਰ ਰਹੇ ਹਨ ਗਾਜ਼ਾ ਦੇ ਵਿੱਚ ਲੋਕ। ਅਮਰੀਕਾ ਦੇ ਟੈਕਸਾਸ ਦੇ ਜੰਗਲਾਂ ਦੇ ਵਿੱਚ ਅੱਗ ਕਾਰਨ ਭਾਰੀ ਤਬਾਹੀ। 4 ਲੋਕਾਂ ਦੀ ਮੌਤ, 500 ਤੋਂ ਵੱਧ ਘਰ ਸੜ ਕੇ ਹੋਏ ਸੁਆਹ। ਨਿਵਲਨੀ ਦੀ ਮੌਤ ਮਗਰੋਂ ਹੋਰ ਰੂਸੀ ਅਧਿਕਾਰੀਆਂ ਉੱਤੇ ਕੈਨੇਡਾ ਨੇ ਲਾਈਆਂ ਪਾਬੰਦੀਆਂ। ਵਿਦੇਸ਼ ਮੰਤਰੀ ਮੇਲਾਨੀ ਜੋਲੀ ਨੇ ਦਿੱਤੀ ਇਸ ਸੰਬੰਧੀ ਜਾਣਕਾਰੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਗਾਜ਼ਾ ਦੇ ਵਿੱਚ ਤੁਰੰਤ ਜੰਗਬੰਦੀ ਦੀ ਮੰਗ ਕੀਤੀ ਹੈ। ਕਮਲਾ ਹੈਰਿਸ ਨੇ ਇਜ਼ਰਾਈਲ ਨੂੰ ਗਾਜ਼ਾ ਦੇ ਵਿੱਚ ਮਨੁੱਖੀ ਸਹਾਇਤਾ ਦੀ ਮਾਤਰਾ ਵਧਾਉਣ ਦੀ ਵੀ ਅਪੀਲ ਕੀਤੀ। ਕਮਲਾ ਹੈਰਿਸ ਨੇ ਗਾਜ਼ਾ ਦੀ ਸਥਿਤੀ ਨੂੰ ਫਲਸਤੀਨੀ ਲੋਕਾਂ ਲਈ ਮਨੁੱਖੀ ਤਬਾਹੀ ਕਰਾਰ ਦਿੱਤਾ। ਇੱਕ ਸਮਾਗਮ ਦੇ ਵਿੱਚ ਬੋਲਦਿਆਂ ਕਮਲਾ ਹੈਰਿਸ ਨੇ ਕਿਹਾ ਹੈ ਕਿ ਗਾਜ਼ਾ ਦੇ ਵਿੱਚ ਲੋਕ ਭੁੱਖੇ ਨੇ ਅਤੇ ਉੱਥੋਂ ਦੇ ਹਾਲਾਤ ਬੇहद ਅਣਮਨੁੱਖੀ ਨੇ। ਇਜ਼ਰਾਈਲੀ ਸਰਕਾਰ ਨੂੰ ਗਾਜ਼ਾ ਨੂੰ ਮਨੁੱਖਤਾਵਾਦੀ ਸਹਾਇਤਾ ਪ੍ਰਦਾਨ ਕਰਨ ਲਈ ਆਪਣੇ ਯਤਨਾਂ ਨੂੰ ਵਧਾਉਣ ਦੀ ਲੋੜ ਹੈ। ਦੱਸ ਦਈਏ ਕਿ ਅਮਰੀਕਾ ਨੇ ਗਾਜ਼ਾ ਦੇ ਵਿੱਚ ਮਨੁੱਖੀ ਸਹਾਇਤਾ ਦੀ ਮਾਤਰਾ ਵਿੱਚ ਵੀ ਵਾਧਾ ਕੀਤਾ ਹੈ ਅਤੇ ਜੰਗ ਦੀ ਸ਼ੁਰੂਆਤ ਤੋਂ ਬਾਅਦ ਪਹਿਲੀ ਵਾਰ ਅਮਰੀਕਾ ਨੇ ਹਵਾਈ ਜਹਾਜ਼ਾਂ ਰਾਹੀਂ ਗਾਜ਼ਾ ਦੇ ਵਿੱਚ ਭੋਜਨ ਅਤੇ ਹੋਰ ਜ਼ਰੂਰੀ ਸਮਾਨ ਪਹੁੰਚਾਇਆ ਹੈ। What we are seeing every day in Gaza is devastating. We have seen reports of families eating leaves or animal feed, women giving birth to malnourished babies with little or no medical care, and children dying from malnutrition and dehydration. As I have said many times, too many innocent Palestinians have been killed. And just a few days ago, we saw hungry, desperate people approach aid trucks, simply trying to secure food for their families after weeks of nearly no aid reaching northern Gaza. And they were met with gunfire and chaos. Our hearts break for the victims of that horrific tragedy and for all the innocent people in Gaza who are suffering from what is clearly a humanitarian catastrophe. People in Gaza are starving. The conditions are inhumane. And our common humanity compels us to act. As President Joe Biden said on Friday, the United States is committed to urgently get more life-saving assistance to innocent Palestinians in need. Yesterday, the Department of Defense carried out its first airdrop of humanitarian assistance, and the United States will continue these airdrops. And we will work on a new route by sea to deliver aid. ਅਮਰੀਕਾ ਦੇ ਵਿੱਚ ਇਸ ਸਾਲ ਨਵੰਬਰ ਦੇ ਵਿੱਚ ਰਾਸ਼ਟਰਪਤੀ ਚੋਣਾਂ ਹੋਣ ਜਾ ਰਹੀਆਂ ਨੇ। ਰਿਪਬਲਿਕਨ ਪਾਰਟੀ ਤੋਂ ਨਿੱਕੀ ਹੇਲੀ ਅਤੇ ਡੋਨਾਲਡ ਟਰੰਪ ਦੇ ਵਿਚਾਲੇ ਸਖਤ ਮੁਕਾਬਲਾ ਹੋ ਰਿਹਾ ਹੈ। ਉੱਥੇ ਹੀ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਚੋਣ ਦੇ ਲਈ ਰਿਪਬਲਿਕਨ ਉਮੀਦਵਾਰ ਬਣਨ ਦੀ ਪ੍ਰਕਿਰਿਆ ਦੇ ਹਿੱਸੇ ਵਜੋਂ ਡੀਸੀ ਦੀਆਂ ਪ੍ਰਾਇਮਰੀ ਚੋਣਾਂ ਦੇ ਵਿੱਚ ਨਿੱਕੀ ਹੇਲੀ ਨੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਹਰਾ ਕੇ 2024 ਦੀ ਮੁਹਿੰਮ ਦੌਰਾਨ ਆਪਣੀ ਪਹਿਲੀ ਜਿੱਤ ਹਾਸਲ ਕੀਤੀ। ਨਿੱਕੀ ਨੂੰ 62.9% ਵੋਟਾਂ ਮਿਲੀਆਂ, ਜਦਕਿ ਟਰੰਪ ਨੂੰ ਸਿਰਫ 33.2% ਵੋਟਾਂ ਮਿਲੀਆਂ ਨੇ। ਨਿੱਕੀ ਹੇਲੀ ਰਿਪਬਲਿਕਨ ਪ੍ਰਾਇਮਰੀ ਚੋਣ ਜਿੱਤਣ ਵਾਲੀ ਅਮਰੀਕੀ ਇਤਿਹਾਸ ਦੀ ਪਹਿਲੀ ਔਰਤ ਬਣ ਚੁੱਕੀ ਹੈ। ਉਹ ਡੈਮੋਕ੍ਰੈਟਿਕ ਜਾਂ ਰਿਪਬਲਿਕਨ ਪ੍ਰਾਇਮਰੀ ਜਿੱਤਣ ਵਾਲੀ ਪਹਿਲੀ ਭਾਰਤੀ ਅਮਰੀਕੀ ਵੀ ਹੈ।
ਭਾਵੇਂ ਹੈਲੀ ਨੇ ਮਿਲੀ ਜਿੱਤ ਦੇ ਨਾਲ ਟਰੰਪ ਦੇ ਜੇਤੂ ਰੱਥ ਨੂੰ ਅਸਥਾਈ ਤੌਰ ਉੱਤੇ ਰੋਕ ਦਿੱਤਾ ਹੈ, ਪਰ ਰਾਸ਼ਟਰਪਤੀ ਦੀ ਦੌੜ ਵਿੱਚ ਟਰੰਪ ਦਾ ਦਾਅਵਾ ਕਾਫੀ ਮਜ਼ਬੂਤ ਹੈ। ਦੱਸ ਦਈਏ ਕਿ ਇਸ ਹਫ਼ਤੇ ਹੋਣ ਵਾਲੇ ਸੁਪਰ ਟਿਊਜ਼ਡੇ ਦੇ ਵਿੱਚ ਸਾਬਕਾ ਰਾਸ਼ਟਰਪਤੀ ਨੂੰ ਵੱਡੀ ਗਿਣਤੀ ਵਿੱਚ ਡੈਲੀਗੇਟਸ ਦਾ ਸਮਰਥਨ ਮਿਲਣ ਦੀ ਸੰਭਾਵਨਾ ਹੈ। ਸੁਪਰ ਟਿਊਜ਼ਡੇ ਅਮਰੀਕਾ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰਾਂ ਦੀ ਚੋਣ ਦੇ ਲਈ ਵੀ ਪ੍ਰਾਇਮਰੀ ਚੋਣ ਪ੍ਰਕਿਰਿਆ ਦਾ ਦਿਨ ਹੈ, ਜਦੋਂ ਜ਼ਿਆਦਾਤਰ ਰਾਜਾਂ ਦੇ ਵਿੱਚ ਪ੍ਰਾਇਮਰੀ ਅਤੇ ਕੌਕਸ ਚੋਣਾਂ ਹੁੰਦੀਆਂ ਨੇ। ਪਿਛਲੇ ਹਫ਼ਤੇ ਆਪਣੇ ਗ੍ਰਹਿ ਰਾਜ ਦੱਖਣੀ ਕੈਰੋਲੀਨਾ ਦੇ ਵਿੱਚ ਮਿਲੀ ਹਾਰ ਦੇ ਬਾਵਜੂਦ ਹੈਰੀ ਨੇ ਕਿਹਾ ਸੀ ਕਿ ਉਹ ਆਪਣੀ ਦਾਅਵੇਦਾਰੀ ਨਹੀਂ ਛੱਡੇਗੀ। ਡੀਸੀ ਰਿਪਬਲਿਕਨ ਪਾਰਟੀ ਦੇ ਅਧਿਕਾਰੀਆਂ ਨੇ ਹੈਲੀ ਨੂੰ ਜੇਤੂ ਐਲਾਨ ਦਿੱਤਾ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਹੋਣ ਵਾਲੀਆਂ ਪ੍ਰਾਇਮਰੀ ਚੋਣਾਂ ਦੇ ਵਿੱਚ ਮਿਸ਼ੀਗਨ ਤੋਂ ਰਿਪਬਲਿਕਨ ਕੌਕਸ ਜਿੱਤ ਲਿਆ ਹੈ। ਟਰੰਪ ਨੇ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੀ ਨਾਮਜ਼ਦਗੀ ਦੇ ਲਈ ਆਪਣੀ ਆਖਰੀ ਵਿਰੋਧੀ ਨਿੱਕੀ ਹੇਲੀ ਨੂੰ ਹਰਾ ਕੇ ਆਪਣੀ ਪਾਰਟੀ ਦੀ ਵਾਈਟ ਹਾਊਸ ਦੀ ਪ੍ਰਮੁੱਖ ਸ਼ਖਸੀਅਤ ਬਣਨ ਦੇ ਨੇੜੇ ਆ ਗਏ ਨੇ। ਆਇਓਵਾ, ਨਿਊ ਹੈਂਪਸ਼ਾਇਰ, ਨਿਵਾਡਾ, ਯੂਐਸ ਵਰਜਿਨ ਆਈਲੈਂਡਸ, ਸਾਊਥ ਕੈਰੋਲੀਨਾ ਅਤੇ ਹੁਣ ਮਿਸ਼ੀਗਨ ਅਤੇ ਮੈਸੂਰੀ ਦੇ ਵਿੱਚ ਜਿੱਤਾਂ ਦੇ ਨਾਲ ਟਰੰਪ ਦੌੜ ਦੇ ਵਿੱਚ ਸਭ ਤੋਂ ਅੱਗੇ ਨੇ। ਦੱਸ ਦਈਏ ਕਿ ਜੇਕਰ ਟਰੰਪ ਰਿਪਬਲਿਕਨ ਉਮੀਦਵਾਰ ਬਣਦੇ ਨੇ ਤਾਂ ਉਹਨਾਂ ਦਾ ਆਮ ਚੋਣਾਂ ਵਿੱਚ ਮੁੜ ਡੈਮੋਕ੍ਰੇਟ ਰਾਸ਼ਟਰਪਤੀ ਜੋ ਬਾਈਡਨ ਦੇ ਨਾਲ ਸਾਹਮਣਾ ਹੋ ਸਕਦਾ ਹੈ। ਸਟੇਟ ਰਿਪਬਲਿਕਨ ਪਾਰਟੀ ਦੇ ਅਨੁਸਾਰ ਟਰੰਪ ਨੇ ਮਿਸ਼ੀਗਨ ਦੇ ਵਿੱਚ ਨਾਮਜ਼ਦ ਕੌਕਸ ਦੇ ਵਿੱਚ ਹਿੱਸਾ ਲੈਣ ਵਾਲੇ ਸਾਰੇ 13 ਜ਼ਿਲ੍ਹਿਆਂ ਦੇ ਵਿੱਚ ਹੇਲੀ ਨੂੰ ਹਰਾਇਆ। ਕੁੱਲ ਮਿਲਾ ਕੇ ਟਰੰਪ ਨੇ ਲਗਭਗ 98% ਸਮਰਥਨ ਦੇ ਨਾਲ 1575 ਵੋਟਾਂ ਦੇ ਨਾਲ ਜਿੱਤ ਦਰਜ ਕੀਤੀ ਹੈ, ਜਦਕਿ ਦੂਜੇ ਪਾਸੇ ਹੈਲੀ ਨੂੰ ਸਿਰਫ 36 ਵੋਟਾਂ ਮਿਲੀਆਂ ਹਨ। And we want to send a signal. We need each and every one of you to get every patriot that you know and turn them out to vote. You have to do this on Tuesday and just turn them out and vote in big numbers. It's going to send a signal. You know, the New York Times came out with a poll. They just announced it. Devastating for the New York Times. They don't like doing that. Well, I give them credit. I gave them credit. You know, the Washington Post came out with a big poll a couple of months ago, and they wanted to know, was there a mistake? Oh, please let there be. There's no mistake. New York Times has us way up over crooked Joe Biden, way, way, way up. And one of the greatest things was really, one aspect of the poll was where they say, really great excitement and enthusiasm for the candidate, almost 50%. That's a tremendous number. The rest are, oh, he's good. But I mean, super enthusiasm, that's a number that people just don't get. So I'm honored, and we're all honored, because we're all in this mess together. Let's face it, this country is a mess. We got 15, 16 million people came in, and they came in from prisons and jails. They came in from mental institutions and insane asylums. They're terrorists, they're drug dealers. We are really going to be a very different country. We have to have it stopped. With your help, we will win big on Super Tuesday. And this November, Virginia is going to tell crooked Joe Biden, you're fired. You're fired. Get out of here. Get out of here. Get out of the White House. Should have never been in the White House. He should have never been in the White House. We wouldn't be in this mess, but he should have never been there. And everybody in this room knows it. They go after the guys that complain about the election, not the guys that rigged the election. Isn't that interesting, right? Among my very first actions upon taking office will be quite simply to seal the border and stop the invasion. ਅਮਰੀਕਾ ਦੇ ਟੈਕਸਸ ਸੂਬੇ ਦੇ ਵਿੱਚ ਅੱਗ ਦੇ ਨਾਲ ਤਬਾਹੀ ਦਾ ਦੌਰ ਲਗਾਤਾਰ ਜਾਰੀ ਹੈ। ਇਹ ਟੈਕਸਸ ਦੇ ਇਤਿਹਾਸ ਦੀ ਸਭ ਤੋਂ ਭਿਆਨਕ ਅੱਗ ਹੋਣ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਇਸ ਅੱਗ ਦੇ ਵਿੱਚ ਹੁਣ ਤੱਕ 2 ਲੋਕਾਂ ਦੇ ਮਾਰੇ ਜਾਣ ਦੀ ਪੁਸ਼ਟੀ ਹੋ ਚੁੱਕੀ ਹੈ। 500 ਤੋਂ ਵੱਧ ਘਰ ਸੜ ਕੇ ਸੁਆਹ ਹੋ ਚੁੱਕੇ ਨੇ। ਟੈਕਸਸ ਦੇ ਜੰਗਲਾਂ ਦੇ ਵਿੱਚ ਲੱਗੀ ਅੱਗ ਦੇ ਨਾਲ 4400 ਵਰਗ ਕਿਲੋਮੀਟਰ ਦਾ ਇਲਾਕਾ ਤਬਾਹ ਹੋ ਗਿਆ ਹੈ ਅਤੇ ਇਸ ਅੱਗ ਉੱਤੇ ਅਜੇ ਵੀ ਕਾਬੂ ਨਹੀਂ ਪਾਇਆ ਜਾ ਸਕਿਆ। ਦੱਸ ਦਈਏ ਕਿ 29 ਫਰਵਰੀ ਨੂੰ ਲੱਗੀ ਇਸ ਅੱਗ ਬਾਰੇ ਟੈਕਸਸ ਦੇ ਜੰਗਲਾਤ ਵਿਭਾਗ ਨੇ ਖਦਸ਼ਾ ਪ੍ਰਗਟਾਇਆ ਹੈ ਕਿ ਮੌਸਮ ਦੇ ਮੱਦੇਨਜ਼ਰ ਇਹ ਅੱਗ ਅਜੇ ਘਟਣ ਦੀ ਉਮੀਦ ਨਹੀਂ ਹੈ। ਅੱਗ ਲੱਗਣ ਦੇ ਕਾਰਨਾਂ ਬਾਰੇ ਅਜੇ ਤੱਕ ਜਾਣਕਾਰੀ ਨਹੀਂ ਮਿਲ ਸਕੀ, ਪਰ ਮੰਨਿਆ ਜਾ ਰਿਹਾ ਹੈ ਕਿ ਅੱਗ ਤੇਜ਼ ਹਵਾਵਾਂ, ਸੁੱਕੇ ਘਾਹ ਅਤੇ ਗਰਮ ਮੌਸਮ ਕਾਰਨ ਲੱਗੀ ਹੈ, ਜੋ ਤੇਜ਼ ਹਵਾਵਾਂ ਕਾਰਨ ਤੇਜ਼ੀ ਨਾਲ ਫੈਲ ਗਈ। In this entire Panhandle region is the aggregate of persistence, perseverance, prayer, resilience, and just
an extraordinary response to those in danger. I have witnessed and observed some extraordinary damage in our state. Could be caused by hurricanes or tornadoes, and frequently when you see the aftermath of that damage, there's some semblance of a structure that is still there. When you look at the damages that have occurred here, it's just gone. Completely gone. Nothing left but ashes on the ground. So those who are affected by this have gone through utter devastation. They are going through challenges that others cannot comprehend. They need our ongoing support, our ongoing assistance, and our ongoing prayers as they and we all work together to help this entire Panhandle region rebuild and return to the normalcy that's enjoyed out here all the time. I would think there's so many elected officials with us, including all of the county judges from the region, some mayors and other officials who have worked tirelessly for the people in their communities to make sure that their constituents were getting the response and resources that they needed during what may be the most trying times of their lives. I do want to thank several members of the Texas legislature who gather with us here today, but also who will be working ongoing. ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਹਨਾਂ ਦੇ ਇਟਾਲੀਅਨ ਹਮਰੁਤਬਾ ਜਾਰਜੀਆ ਮੇਲੋਨੀ ਨੇ ਟੋਰਾਂਟੋ ਦੇ ਵਿੱਚ ਆਪਣੀ ਦੁਵੱਲੀ ਮੀਟਿੰਗ ਕੀਤੀ। ਇਟਾਲੀਅਨ ਨੇਤਾ ਕੈਨੇਡਾ ਦੀ ਆਪਣੀ ਪਹਿਲੀ ਅਧਿਕਾਰਤ ਯਾਤਰਾ ਲਈ ਟੋਰਾਂਟੋ ਵਿੱਚ ਹਨ। ਇਸ ਦੌਰਾਨ ਦੋਹਾਂ ਲੀਡਰਾਂ ਨੇ ਮਿਲ ਕੇ ਕੰਮ ਕਰਦੇ ਰਹਿਣ ਦੀ ਵਚਨਬੱਧਤਾ ਪ੍ਰਗਟਾਈ। ਦੋਵੇਂ ਪ੍ਰਧਾਨ ਮੰਤਰੀਆਂ ਨੇ ਯੂਕਰੇਨ ਦੇ ਸਮਰਥਨ ਅਤੇ ਮੱਧ ਪੂਰਬ ਦੇ ਸੰਕਟ ਨੂੰ ਹੱਲ ਕਰਨ ਦੇ ਲਈ ਵਿਚਾਰ ਚਰਚਾ ਕੀਤੀ। ਦੱਸ ਦਈਏ ਕਿ ਟਰੂਡੋ ਦੇ ਵੱਲੋਂ ਆਗਾਮੀ G7 ਸਿਖਰ ਸੰਮੇਲਨ ਬਾਰੇ ਵੀ ਗੱਲਬਾਤ ਕੀਤੀ ਗਈ, ਕਿਉਂਕਿ ਆਗਾਮੀ G7 ਸੰਮੇਲਨ ਦੀ ਮੇਜ਼ਬਾਨੀ ਇਟਲੀ ਵੱਲੋਂ ਕੀਤੀ ਜਾਵੇਗੀ। Georgia, we just saw each other a week ago in Ukraine, where you not only demonstrated Italy and the G7's commitment to supporting Ukraine, you hosted a G7 video conference and in-person conference for us that was really, really important. Your leadership in the G7 is going to be really important this year. There's so many big issues, and you have really demonstrated, not just this year, but over the last year as well, a tremendous ability to pull together with ambition the kinds of work that we need to do. And I'm really, really looking forward to working with you on that, and hopefully setting up Canada's G7 year, following year, with the kind of momentum and continuity that I know we all need. Canada and Italy are so aligned on so many things. We have a very deep and growing economic relationship as well. But whether we're talking about AI, whether we're talking about manufacturing, whether we're talking about the challenges of migration and labor shortages and everything that goes in together, there's a lot of really great work to do together, and I'm looking forward to it. I especially appreciate the way you always have a focus on concrete outcomes and deliverables. It's not just talking about important things, it's making sure they deliver, and I think that's, quite frankly, what the world expects from Italy, from the G7, and from all of us as we deal with really big issues. So I'm looking forward to this meeting and looking forward to all the work we do this year. And I'm happy with that, for you will be the next president of the G7, so it is important that we do a work that can go on through the years. So there are many results of the Japanese presidency that I will bring through the Italian one, as for example artificial intelligence and the role of Indo-Pacific, but also the respect of international rule-based order, so the support to Ukraine in this very difficult Middle East crisis, on which also we have to talk a lot. ਓਨਟਾਰੀਓ NDP ਦੇ ਲੀਡਰ ਮੈਰੀਟ ਸਟਾਈਲਸ ਦੇ ਵੱਲੋਂ ਇੱਕ ਨਿਊਜ਼ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਹੈਲਥ ਕੇਅਰ ਦੇ ਮੁੱਦੇ ਨੂੰ ਲੈ ਕੇ ਫੋਰਡ ਸਰਕਾਰ ਉਤੇ ਨਿਸ਼ਾਨੇ ਸਾਧੇ।
ਉਹਨਾਂ ਕਿਹਾ ਹੈ ਕਿ ਓਨਟਾਰੀਓ ਦੇ ਵਿੱਚ ਹੈਲਥ ਕੇਅਰ ਸਿਸਟਮ ਦਾ ਬਹੁਤ ਮਾੜਾ ਹਾਲ ਹੈ। ਹਸਪਤਾਲ ਸਟਾਫ ਦੀ ਕਮੀ ਦੇ ਨਾਲ ਜੂਝ ਰਹੇ ਨੇ। ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਵਾਂ ਨਹੀਂ ਮਿਲ ਰਹੀਆਂ, ਜਿਸ ਕਾਰਨ ਓਨਟਾਰੀਓ ਵਾਸੀ ਪਰੇਸ਼ਾਨ ਨੇ। ਉਹਨਾਂ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਪ੍ਰੀਮੀਅਰ ਫੋਰਡ ਨੂੰ ਕਦਮ ਚੁੱਕਣ ਦੀ ਅਪੀਲ ਕੀਤੀ। First of all, absolutely, this is we have a healthcare crisis in many parts of our country. The federal government and the provincial government recently signed a deal to receive more money, which we've been waiting for. My concern is I don't know that I trust this government to actually use that money as efficiently and effectively to provide the direct healthcare that people need as we should expect. And so the NDP under Jagmeet Singh federally pushed to make sure that the government is actually providing those healthcare dollars to the provinces as we need them. But I do think that there's things here in the province of Ontario that we could be doing here to use those dollars more effectively to provide the direct healthcare people need. And I'll give you an example because BC is obviously, experiencing much of the same issues. There's a healthcare worker shortage, right, in all parts of this country, but it is particularly bad in Ontario. Ontario has far fewer nurses, for example, per capita than in any other province. Far fewer. One of the things that I look to is what are the solutions. In British Columbia, the Premier David Eby recently introduced nurse-patient staffing ratios. So they're saying, look, nurses, we know you are burned out, you are overwhelmed, and you're leaving the profession. You're getting out of our hospitals. We need to attract them back, and the way to do that is to make sure that they have those ratios, that they can have a safe workload. And when I mentioned this yesterday at a conference of nurses, I got big applause because they know that that's one of the solutions that's working to attract more nurses back into hospitals and emergency rooms in British Columbia. We're advocating for the same thing, and we have many more solutions that will be helpful. I want to add one other thing. In the province of Ontario, the government is opening the floodgates to privatization, to private for-profit clinics to provide healthcare. They are also, because they have fought nurses and other healthcare workers to keep their wages down in court, we are seeing more and more nurses, as I mentioned, and other healthcare workers leaving the system. And they're being replaced by temporary nursing agencies. And that is costing our system so much more. ਭਾਰਤੀ ਵਿਦਿਆਰਥੀਆਂ ਦਾ ਕੈਨੇਡਾ ਜਾਣ ਪ੍ਰਤੀ ਰੁਝਾਨ ਘਟਦਾ ਜਾ ਰਿਹਾ ਹੈ। ਹਾਲ ਹੀ ਦੇ ਸਮੇਂ ਦੇ ਵਿੱਚ ਹਰ ਸਾਲ ਵਾਧੇ ਤੋਂ ਬਾਅਦ 2022 ਦੇ ਮੁਕਾਬਲੇ 2023 ਦੇ ਵਿੱਚ ਕੈਨੇਡੀਅਨ ਉੱਚ ਸਿੱਖਿਆ ਸੰਸਥਾਵਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਭਾਰਤੀਆਂ ਵੱਲੋਂ ਸਟੱਡੀ ਪਰਮਿਟਾਂ ਦੀਆਂ ਅਰਜ਼ੀਆਂ ਦੇ ਵਿੱਚ 15% ਤੋਂ ਵੱਧ ਦੀ ਗਿਰਾਵਟ ਆਈ ਹੈ। ਗਿਰਾਵਟ ਦੀ ਇਸ ਸਥਿਤੀ ਦੇ ਲਈ ਰਿਹਾਇਸ਼ ਦੀ ਸਮਰੱਥਾ ਦੇ ਨਾਲ ਦੋ ਪੱਖੀ ਤਣਾਅ ਨੇ ਵੀ ਅਹਿਮ ਭੂਮਿਕਾ ਨਿਭਾਈ ਹੈ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਅੰਕੜਿਆਂ ਦੇ ਅਨੁਸਾਰ 2023 ਦੇ ਲਈ ਅਧਿਐਨ ਪਰਮਿਟ ਅਰਜ਼ੀਆਂ ਪਿਛਲੇ ਸਾਲ 3,63,484 ਤੋਂ ਘਟ ਕੇ 3,07,603 ਰਹਿ ਗਈਆਂ ਨੇ, ਜੋ ਕਿ ਇੱਕ ਵੱਡਾ ਰਿਕਾਰਡ ਸੀ। ਸਿਟੀਜ਼ਨਸ਼ਿਪ ਲੈਣ ਦੇ ਲਈ ਵੀ ਅਪਲਾਈ ਕਰਨ ਵਾਲਿਆਂ ਦੀ ਗਿਣਤੀ ਵੀ ਹੁਣ ਘਟ ਕੇ 46% ਰਹਿ ਗਈ ਹੈ, ਜਿਸ ਸੰਬੰਧੀ ਮਾਹਿਰਾਂ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਦੇਖੋ, ਮੈਂ ਸਮਝਦਾ ਕਿ ਇਹ ਬੜਾ ਇੰਪੋਰਟੈਂਟ ਐਸਪੈਕਟ ਹੈਗਾ ਜਿਹਨੂੰ ਕਿ ਬੜਾ ਸੀਰੀਅਸਲੀ ਲੈਣਾ ਚਾਹੀਦਾ ਹੈ। ਕਿਸੇ ਵੀ ਕੰਟਰੀ ਵਾਸਤੇ ਇਹ ਬੜਾ ਮੈਟਰ ਕਰਦਾ ਹੈ ਕਿ ਉੱਥੇ ਦਾ ਕੀ ਟ੍ਰੈਂਡ ਹੈਗਾ ਆ, ਕਿਉਂਕਿ ਸਿਟੀਜ਼ਨਸ਼ਿਪ ਲੈਣ ਦੇ ਨਾਲ ਇਸ ਤਰ੍ਹਾਂ ਹੈਗਾ ਕਿ ਕੰਟਰੀ ਨੂੰ ਫਰਕ ਪੈਂਦਾ ਹੈਗਾ, ਕਿਸੇ ਵੀ ਕੰਟਰੀ ਦਾ ਇੰਟਰਸਟ ਪਤਾ ਚੱਲਦਾ ਹੈ ਕਿ ਲੋਕ ਕਿੰਨਾ ਇੰਟਰਸਟ ਲੈ ਰਹੇ ਨੇ, ਔਰ ਉਸ ਤੋਂ ਇਲਾਵਾ ਪੋਲੀਟੀਸ਼ੀਅਨਸ ਵਾਸਤੇ ਬੜਾ ਮਾਇਨੇ ਰੱਖਦਾ ਹੈ ਬਿਕੋਜ਼ ਅਲਟੀਮੇਟਲੀ ਵੋਟ ਬੈਂਕ ਤਾਂ ਸਿਟੀਜ਼ਨਸ ਦਾ ਹੀ ਹੈਗਾ, ਨਾ ਕਿ PR ਲੋਕਾਂ ਦਾ। ਔਰ ਅਗਰ ਸਿਟੀਜ਼ਨਸ਼ਿਪ ਲੈਣ ਵਾਲੇ ਲੋਕ ਘੱਟ ਜਾਣਗੇ ਤਾਂ ਵੋਟ ਬੈਂਕ ਵੀ ਘੱਟ ਜਾਏਗਾ, ਔਰ ਬਾਕੀ ਹੋਰ ਬਹੁਤ ਸਾਰੇ ਫੈਕਟਰਸ ਹੈਗੇ ਨੇ। ਹੁਣ ਅਗਰ ਟ੍ਰੈਂਡ ਦੇਖਿਆ ਜਾਵੇ, ਇੱਕ ਜ਼ਮਾਨਾ ਹੁੰਦਾ ਸੀ ਲੋਕ ਵੇਟ ਕਰਦੇ ਰਹਿੰਦੇ ਸੀ ਕਿ ਮੈਂ ਸਿਟੀਜ਼ਨਸ਼ਿਪ ਲਈ ਐਲੀਜੀਬਲ ਹੋਵਾਂ ਤਾਂ ਇਮੀਡੀਏਟਲੀ ਅਪਲਾਈ ਕਰਾਂ, ਅਤੇ ਇੰਡੀਵਿਜੂਅਲ ਫੈਕਟਰਸ ਹੈਗੇ ਨੇ, ਕੇਸ ਟੂ ਕੇਸ ਡਿਫਰ ਕਰਦਾ ਹੈਗਾ। ਪਰ ਜਿਹੜੇ ਜਨਰਲਾਈਜ਼ ਆਪਾਂ ਕਰ ਦਈਏ, ਦੇਖੋ ਇਸ ਤਰ੍ਹਾਂ ਹੁੰਦਾ ਹੈ ਕਿ ਕੋਈ ਵੀ ਜਦੋਂ ਤੁਸੀਂ ਸਿਟੀਜ਼ਨਸ਼ਿਪ ਦੂਸਰੀ ਕੰਟਰੀ ਦੀ ਲੈਂਦੇ ਹੋ ਤਾਂ ਹੀ ਲੈਂਦੇ ਹੋ ਜਦੋਂ ਤੁਹਾਨੂੰ ਉਹਦਾ ਬੜਾ ਇੱਕ ਐਡਵਾਂਟੇਜ ਨਜ਼ਰ ਆਉਂਦਾ ਹੈ। ਹੁਣ ਕੀ ਹੋਇਆ ਹੈ ਕਿ ਓਵਰ ਦੀ ਪੀਰੀਅਡ ਆਫ ਟਾਈਮ ਜਿਹੜੀਆਂ ਟਾਈਮ ਦੇ ਨਾਲ ਬਾਕੀ ਕੰਟਰੀਜ਼ ਦੀਆਂ ਡਿਵੈਲਪਮੈਂਟਸ ਹੁੰਦੀਆਂ ਗਈਆਂ ਨੇ। ਇੰਡੀਆ ਦੀ ਐਗਜ਼ਾਮਪਲ ਲੈ ਲਓ। ਫੋਰ ਐਗਜ਼ਾਮਪਲ, ਇੱਕ ਜ਼ਮਾਨਾ ਹੁੰਦਾ ਸੀ ਜਦੋਂ ਬੜਾ ਜ਼ਿਆਦਾ ਗੈਪ ਸੀਗਾ ਲਿਵਿੰਗ ਸਟੈਂਡਰਡਸ ਦੇ ਵਿੱਚ,
ਇਕੋਨਮੀ ਦੇ ਵਿੱਚ, ਪੜ੍ਹਾਈ ਦੇ ਵਿੱਚ, ਹੋਰ ਬੜੇ ਡੈਮੋਕ੍ਰੈਟਿਕਲ ਫੈਕਟਰਸ ਹੈਗੇ ਨੇ, ਜਾਂ ਈਵਨ ਇਕਨੋਮਿਕਲੀ ਤੁਸੀਂ ਦੇਖੋ ਉਹ ਜਿਹੜਾ ਗੈਪ ਹੈਗਾ ਹੈ ਰਿਡਿਊਸ ਹੁੰਦਾ ਗਿਆ ਓਵਰ ਦੀ ਪੀਰੀਅਡ ਆਫ ਟਾਈਮ। ਅਫੋਰਡੇਬਿਲਿਟੀ ਇੱਕ ਚੀਜ਼ ਹੈ, ਹਾਊਸਿੰਗ ਦੂਸਰੀ ਚੀਜ਼ ਹੈ, ਡਿਸਿਪਲਿਨ ਐਂਡ ਲਾਅ ਐਂਡ ਆਰਡਰ ਇਜ਼ ਅਨਦਰ ਪੁਆਇੰਟ। ਇਹ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਜਿੱਥੇ ਕਿ ਲੋਕ ਲਿਓਰ ਹੁੰਦੇ ਸੀਗੇ ਇੱਥੇ ਆਉਣ ਵਾਸਤੇ। ਹੁਣ ਅੱਜ ਦੇ ਦਿਨ ਤੇ ਪਿਛਲੇ ਸਾਲਾਂ ਦਾ ਕੁਝ ਟ੍ਰੈਂਡ ਹੈ, ਮੈਂ ਕ੍ਰਿਟੀਕਲ ਨਹੀਂ ਹੋਣਾ ਚਾਹ ਰਿਹਾ, ਪਰ ਫੈਕਟ ਹੈਗਾ ਹੈ ਕਿ ਦੇਖੋ ਕਾਰਾਂ ਚੋਰੀ ਹੋ ਰਹੀਆਂ ਨੇ, ਘਰਾਂ ਦੇ ਵਿੱਚ ਅਗਰ ਕੁਝ ਚੋਰੀ ਹੋ ਜਾਂਦਾ ਹੈ ਤੇ ਪੁਲਿਸ ਨੂੰ ਵੀ ਕਾਲ ਕਰਦੇ ਹੋ, ਉਹ ਸਭ ਤੋਂ ਪਹਿਲਾਂ ਤੁਹਾਨੂੰ ਇੱਕੋ ਹੀ ਚੀਜ਼ ਪੁੱਛਦੇ ਨੇ ਕਿ ਤੁਹਾਨੂੰ ਤੇ ਕੋਈ ਫਿਜ਼ੀਕਲ ਉਹ ਨਹੀਂ ਹੋਇਆ ਹਾਰਮ। ਅਗਰ ਤੁਸੀਂ ਕਹਿ ਦਿੰਦੇ ਹੋ ਸਾਨੂੰ ਫਿਜ਼ੀਕਲ ਹਾਰਮ ਨਹੀਂ ਹੋਇਆ ਤੇ ਪੁਲਿਸ ਸ਼ਾਇਦ ਬਹੁਤ ਸਾਰੇ ਘੰਟੇ ਆਉਂਦੀ ਵੀ ਨਹੀਂ। ਸੋ ਇੱਕ ਜ਼ਮਾਨਾ ਸੀਗਾ ਕਿ ਲੋਕ ਇਹ ਐਗਜ਼ਾਮਪਲਸ ਕੋਟ ਕਰਦੇ ਹੁੰਦੇ ਸੀ ਕਿ ਤੁਸੀਂ ਪੁਲਿਸ ਨੂੰ ਫੋਨ ਕਰੋ, ਤੁਹਾਡੇ ਫੋਨ ਰੱਖਣ ਤੋਂ ਪਹਿਲਾਂ ਪੁਲਿਸ ਆ ਜਾਂਦੀ। ਸਿਟੀ ਆਫ ਸਰੀ ਨੇ ਹੇਟ ਕ੍ਰਾਈਮ ਨੀਤੀ ਦੇ ਵਿੱਚ ਕੁਝ ਸੋਧਾਂ ਕਰਨ ਦਾ ਐਲਾਨ ਕੀਤਾ, ਜਿਸ ਤਹਿਤ ਕਿਸੇ ਵੀ ਤਰ੍ਹਾਂ ਦਾ ਪ੍ਰਚਾਰ ਕਰਦਿਆਂ ਕਿਸੇ ਖਿਲਾਫ ਨਫ਼ਰਤ ਭਰੀ ਸ਼ਬਦਾਵਲੀ ਬੋਲੀ ਜਾਂ ਲਿਖੀ ਨਹੀਂ ਜਾ ਸਕਦੀ। ਹੇਟ ਕ੍ਰਾਈਮ ਦੇ ਵਿਰੁੱਧ ਆਵਾਜ਼ ਚੁੱਕ ਰਹੇ ਲੋਕ ਸਮਝਦੇ ਨੇ ਕਿ ਅਜਿਹਾ ਹੋਣ ਦੇ ਨਾਲ ਨਫ਼ਰਤੀ ਜ਼ੁਲਮ ਦੇ ਵਿੱਚ ਵੀ ਕਮੀ ਆਵੇਗੀ ਅਤੇ ਸ਼ਹਿਰ ਦੇ ਵਿੱਚ ਵੱਧ ਰਹੀ ਹਿੰਸਾ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕਦਾ ਹੈ। Acts against things like progress pride flags. These really erode the safety of people who are being attacked. Being banners attacking kind of queer and trans inclusions in school, protesting SOGI 123, which is a resource for BC schools used in all BC school districts. Israelis है, Jewish community है, ਯਹੂਦੀ ਕਮਿਊਨਿਟੀ ਹੈ, ਜਿਹੜਾ ਉਹਨਾਂ ਦੇ ਅਗੇਂਸਟ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹਦੇ ਤੇ ਨੱਥ ਪਾਉਣ ਲਈ ਜਾਂ ਆਪਣੀ ਜਿਹੜੀ ਇੰਡੀਜਨਸ ਕਮਿਊਨਿਟੀ ਹੈ ਉਹਨਾਂ ਦੇ ਅਗੇਂਸਟ ਜੋ ਕ੍ਰਾਈਮਸ ਹੁੰਦੇ ਆ ਉਹਨੂੰ ਰੋਕਣ ਲਈ ਤੇ ਇਹ ਜਿਹੜਾ ਉਹਨਾਂ ਨੇ ਆਪਣਾ ਮੈਨੂਅਲ ਅਪਡੇਟ ਕੀਤਾ ਜੀ। ਉਹਨਾਂ ਨੇ ਪੁਲਿਸ ਨੂੰ ਟ੍ਰੇਨਿੰਗ ਦੇਣੀ ਹੈ ਕਿ ਵੀ ਉਹਨਾਂ ਨੇ ਜਿਹੜੇ ਕਿਉਂਕਿ ਕੰਮ ਤਾਂ ਪੁਲਿਸ ਤੋਂ ਸ਼ੁਰੂ ਹੋਣਾ, ਜਦ ਉਹਨਾਂ ਨੇ ਸ਼ੁਰੂ ਤੋਂ ਇਨਵੈਸਟੀਗੇਟ ਕਰਨਾ ਕਿ ਵੀ ਜਦ ਉਹਨਾਂ ਕੋਲ ਕੰਪਲੇਂਟ ਆਊਗੀ ਤਾਂ ਉਹਨਾਂ ਨੇ ਇਨਵੈਸਟੀਗੇਟ ਕਿਸ ਤਰੀਕੇ ਨਾਲ ਕਰਨੇ ਆ ਤੇ ਉਹਨਾਂ ਦੀ ਜਿਹੜੀ ਸੋਚਣ ਦੀ ਤੇ ਦੂਰਅੰਦੇਸ਼ੀ ਕੀ ਹੋਣੀ ਚਾਹੀਦੀ ਹੈ। It was pretty clear that the RCMP felt the language previously was not clear enough for them to be able to come out and charge people who were displaying messages of hate very frequently out here. And so I'm hopeful that this will now give the police the teeth to be able to charge and convict. ਇੱਕ ਪਾਸੇ ਤੁਹਾਨੂੰ ਆਪਣੇ ਫਰੀडम ਆਫ ਸਪੀਚ, ਤੁਹਾਨੂੰ ਆਪਣਾ ਜਿਹੜਾ ਕੈਨੇਡੀਅਨ ਚਾਰਟਰ ਆਫ ਰਾਈਟਸ ਐਂਡ ਫਰੀडम ਦੇ ਅਧੀਨ ਐਡਾ ਬੜਾ ਅਧਿਕਾਰ ਦਿੱਤਾ ਗਿਆ ਔਰ ਸਾਰਿਆਂ ਨਾਲੋਂ ਮੋਸਟ ਇੰਪੋਰਟੈਂਟ ਰਾਈਟ ਹੈ। ਤੇ ਦੂਜੇ ਪਾਸੇ ਆਪਾਂ ਲੋਕਾਂ ਦੇ ਅਗਰ ਵਿਚਾਰਾਂ ਦੇ ਪ੍ਰਗਟ ਕਰਨ ਦੇ ਉੱਪਰ ਆਪਾਂ ਉਹਨਾਂ ਤੇ ਪਾਬੰਦੀ ਲਾਵਾਂਗੇ ਤਾਂ ਹੋ ਸਕਦਾ ਉਹਨਾਂ ਦਾ ਜਿਹੜਾ ਫਰੀडम ਆਫ ਰਾਈਟ ਆ ਉਹਦੇ ਉੱਪਰ ਇੰਪੈਕਟ ਪਵੇ। ਸੋ ਇਹ ਜਿਹੜਾ ਬੈਲੈਂਸਿੰਗ ਐਕਟ ਹੈ ਇਹ ਕਿੰਨਾ ਵਧੀਆ ਤੇ ਲੇਟਰ ਔਨ ਡਾਊਨ ਦਾ ਰੋਡ ਸਿੱਧ ਹੋਊਗਾ ਉਹ ਤਾਂ ਖੈਰ ਟਾਈਮ ਹੀ ਦੱਸੂਗਾ, ਪਰ ਰਾਈਟ ਨਾਓ ਇਟਸ ਅ ਬਿਗ ਚੈਲੰਜ ਵੀ ਜੇ ਕਿਸੇ ਦਾ ਬੱਚਾ ਕਹਿੰਦਾ ਜੀ ਮੈਂ ਗੇ ਹਾਂ ਜਾਂ ਕੋਈ ਕੁੜੀ ਕਹਿੰਦੀ ਜੇ ਮੈਂ ਲੈਸਬੀਅਨ ਹਾਂ ਤੇ ਓਬਵੀਅਸਲੀ ਗੱਲ ਹੈ ਪੰਜਾਬੀ ਪੇਰੈਂਟਸ ਨੂੰ ਕਈ ਵਾਰ ਇਹ ਗੱਲ ਪਚਦੀ ਨਹੀਂ, ਉਹਨਾਂ ਨੂੰ ਪਸੰਦ ਨਹੀਂ, ਤਾਂ ਉਹਦੀ ਸੋਚ ਬਦਲਣ ਲਈ ਉਹਨੂੰ ਕਹਿੰਦੇ ਆ ਕਿ ਵੀ ਤੂੰ ਆਪਣੀ ਕਾਉਂਸਲਿੰਗ ਕਰਵਾ, ਤੂੰ ਆਪਣੀ ਥੈਰੇਪੀ ਕਰਵਾ, ਹੈ ਨਾ। ਸੋ ਟਰੂਡੋ ਸਰਕਾਰ ਨੇ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਤੁਸੀਂ ਅੰਡਰ ਕੰਪਲਸ਼ਨ ਕੋਈ ਥੈਰੇਪੀ ਵਗੈਰਾ ਕਰਵਾਉਣ ਦੀ ਕਹਿੰਦੇ ਹੋ ਉਹਨੂੰ ਉਹਨਾਂ ਨੇ ਇਲੀਗਲ ਡਿਕਲੇਅਰ ਕੀਤਾ। It's abundantly clear that this needs to be taken more seriously and that these kinds of crimes are to be punished as hate crimes. ਪਿਛਲੇ ਮਹੀਨੇ ਰੂਸ ਦੇ ਵਿਰੋਧੀ ਧਿਰ ਦੇ ਆਗੂ ਅਲੈਕਸੀ ਨਵਲਨੀ ਦੀ ਹੋਈ ਮੌਤ ਦੇ ਸਬੰਧ ਵਿੱਚ ਕੈਨੇਡਾ ਵੱਲੋਂ ਰੂਸੀ ਸਰਕਾਰ ਉੱਤੇ ਹੋਰ ਰੋਕਾਂ ਲਾਈਆਂ ਗਈਆਂ ਨੇ। ਇਹ ਐਲਾਨ ਕੈਨੇਡਾ ਦੀ ਵਿਦੇਸ਼ ਮੰਤਰੀ ਮੇਲਾਨੀ ਜੋਲੀ ਵੱਲੋਂ ਕੀਤਾ ਗਿਆ। ਉਨ੍ਹਾਂ ਆਖਿਆ ਕਿ ਰੂਸ ਦੇ ਵੱਲੋਂ ਮਨੁੱਖੀ ਅਧਿਕਾਰਾਂ ਦੀ ਕੀਤੀ ਜਾ ਰਹੀ ਉਲੰਘਣਾ ਕਾਰਨ ਹੀ ਕੈਨੇਡਾ ਵੱਲੋਂ ਇਹ ਕਦਮ ਚੁੱਕਿਆ ਗਿਆ। ਜੋਲੀ ਨੇ ਇਨ੍ਹਾਂ ਪਾਬੰਦੀਆਂ ਦਾ ਐਲਾਨ ਕੀਤਾ। ਪ੍ਰੋਸੀਕਿਊਸ਼ਨ ਜੁਡੀਸ਼ੀਅਲ ਸਰਵਿਸਿਜ਼ ਦੇ ਨਾਲ ਜੁੜੇ ਰੂਸ ਦੇ 6 ਸੀਨੀਅਰ ਅਧਿਕਾਰੀਆਂ ਅਤੇ ਆਲਾ ਦਰਜੇ ਦੇ ਮੁਲਾਜ਼ਮਾਂ ਉੱਤੇ ਇਹ ਰੋਕਾਂ ਲਾਈਆਂ ਗਈਆਂ ਨੇ। ਦੱਸ ਦਈਏ ਕਿ 47 ਸਾਲਾ ਨੇਵਲਨੀ ਨੂੰ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦਾ ਸਭ ਤੋਂ ਵੱਡਾ ਸਿਆਸੀ ਵਿਰੋਧੀ ਮੰਨਿਆ ਜਾਂਦਾ ਸੀ। ਪਿਛਲੇ ਮਹੀਨੇ ਯੂਕਰੇਨ ਦੇ ਕੀਤੇ ਗਏ ਦੌਰੇ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪੁਤਿਨ ਉੱਤੇ ਨੇਵਲਨੀ ਦੀ ਜਾਨ ਲੈਣ ਦਾ ਦੋਸ਼ ਲਾਇਆ। ਜ਼ਿਕਰਯੋਗ ਹੈ ਕਿ ਨੇਵਲਨੀ 19 ਸਾਲਾਂ ਦੀ ਸਜ਼ਾ ਕੱਟ ਰਿਹਾ ਸੀ ਕਿ 1 ਮਹੀਨੇ ਪਹਿਲਾਂ ਅਚਨਚੇਤਿਆਂ ਹੀ ਉਸ ਦੀ ਮੌਤ ਹੋ ਗਈ। ਕ੍ਰੈਮਲਿਨ ਵੱਲੋਂ ਇਨ੍ਹਾਂ ਦੋਸ਼ਾਂ ਤੋਂ ਇਨਕਾਰ ਕੀਤਾ ਗਿਆ ਹੈ ਕਿ ਨੇਵਲਨੀ ਦੀ ਮੌਤ ਵਿੱਚ ਪੁਤਿਨ ਦਾ ਕਿਸੇ ਤਰ੍ਹਾਂ ਦਾ ਹੱਥ ਹੈ।
ਜੋਲੀ ਨੇ ਆਖਿਆ ਹੈ ਕਿ ਨਵਲਨੀ ਦੀ ਮੌਤ ਦੀ ਰੂਸ ਨੂੰ ਪੂਰੀ ਤਰ੍ਹਾਂ ਪਾਰਦਰਸ਼ੀ ਜਾਂਚ ਕਰਵਾਉਣੀ ਚਾਹੀਦੀ ਹੈ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ, ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।